Hello students, welcome to Dr. Holmes Academy. Dear students, today we will continue our topic statics. In this chapter, today we will study about median. Median राजे की formula है median ਦਾ किस तरह median find किया जाता है. First of all, median जिस तरह mean ਨੂੰ राजे x ਦੀ बार mod ਨੂੰ z ਨਾਲ denote ਕੀਤਾ ਜਾਂਦਾ ਰਾਜੇ. mod is denoted by z, mean is denoted by x bar. Is it clear? The median is denoted by capital M. Capital M is equal to L plus n by 2 minus CF upon F n2h. ਤਾਂ ਰਾਜੇ ਫਸਟ ਆਫ ਆਲ ਇਹਦੇ ਫਾਰਮੂਲੇ 'ਚ ਜਿੰਨੇ ਵੀ ਅਲਫਾਬੈਟਸ ਆਉਂਦੇ ਆ ਮੈਂ ਇਹਨਾਂ ਬਾਰੇ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਚਾਹੁੰਦਾ ਹਾਂ. ਫਸਟ ਆਫ ਆਲ ਕੈਪੀਟਲ N is equal to summation fi. Summation fi stands for capital N. CF stands for cumulative frequency. F stands for frequency. H stands for class width. L stands for lower limit. ਇਹ ਤਾਂ ਸੀ ਰਾਜੇ ਜਿੰਨੇ ਇਹਦੇ ਅਲਫਾਬੈਟ ਹੈ ਉਹਨਾਂ ਦੀ ਇੰਟਰੋਡਕਸ਼ਨ. ਹੁਣ ਇਹ ਅਲਫਾਬੈਟ ਕਿੱਥੋਂ ਫਾਈਂਡ ਕੀਤੇ ਜਾਂਦੇ ਆ, ਕਿਸ ਤਰ੍ਹਾਂ ਫਾਈਂਡ ਆਊਟ ਕੀਤੇ ਜਾਂਦੇ ਆ, ਇਹ ਤੁਹਾਨੂੰ ਮੈਂ ਕੁਐਸਚਨ ਦੇ ਥਰੂ ਇੰਟਰੋਡਿਊਸ ਕਰਵਾਵਾਂਗਾ ਰਾਜੇ. ਤਾਂ ਫਸਟ ਆਫ ਆਲ ਜਿਹੜੀ ਨੰਬਰ ਆਫ ਸਟੂਡੈਂਟਸ ਹੈ ਇਹ ਤੁਹਾਡੀ ਫਰੀਕੁਐਂਸੀ ਹੈ, ਇਹਨੂੰ ਕੀ ਕਹੋਗੇ ਰਾਜੇ fi. CF ਦਾ ਕਾਲਮ ਕਿਸ ਤਰ੍ਹਾਂ ਡਰਾ ਕੀਤਾ ਜਾਂਦਾ ਹੈ? CF ਫਸਟ ਫਰੀਕੁਐਂਸੀ ਐਜ਼ ਇਟ ਇਜ਼ 6. ਸੈਕੰਡ ਫਰੀਕੁਐਂਸੀ ਦੇ ਅੱਗੇ ਕੀ ਆਊਗੀ ਰਾਜੇ? 6 plus 3, ਆਨਸਰ ਇਜ਼ 9. ਨੈਕਸਟ ਫਰੀਕੁਐਂਸੀ 9, ਇਹਦੇ ਅੱਗੇ ਟਰਮ ਕੀ ਆਊਗੀ? ਜਿੰਨੀਆਂ ਵੀ ਉੱਪਰ ਟਰਮਸ ਹੈ ਸਾਰਿਆਂ ਦਾ ਰਾਜੇ ਪਲੱਸ ਕਰ ਦਿਓ. 6 plus 3 plus 9, ਆਨਸਰ ਇਜ਼ 18. ਨੈਕਸਟ 5 ਦੇ ਉੱਪਰ ਜਿੰਨੀਆਂ ਵੀ ਫਰੀਕੁਐਂਸੀਜ਼ ਹੈ ਸਾਰਿਆਂ ਦਾ ਪਲੱਸ ਕਰ ਦੇ ਰਾਜੇ. 6 plus 3 plus 9 plus 5, ਆਨਸਰ ਇਜ਼ 23. 7 ਦੇ ਉੱਪਰ ਜਿੰਨੀਆਂ ਵੀ ਫਰੀਕੁਐਂਸੀਜ਼ ਹੈ 6 3 9 5 plus 7, ਆਨਸਰ ਇਜ਼ 30. ਇਜ਼ ਇਟ ਕਲੀਅਰ? ਤਾਂ ਫਸਟ ਫਰੀਕੁਐਂਸੀ 6 ਹੈ, ਇਹਦੇ ਉੱਪਰ ਕੁਝ ਵੀ ਨਹੀਂ ਹੈ 6. ਸੈਕੰਡ 3 ਦੇ ਉੱਪਰ ਕੀ ਹੈ ਜੇ 6, 3 plus 6, ਆਨਸਰ ਇਜ਼ 9. 9 ਦੇ ਉੱਪਰ ਕਿੰਨੀਆਂ ਫਰੀਕੁਐਂਸੀਜ਼ ਹੈ 6 3 9, ਤਿੰਨਾਂ ਦਾ ਪਲੱਸ ਕਰ ਦੇ ਰਾਜੇ. ਤੇ 5 ਦੇ ਉੱਪਰ ਕਿੰਨੀ ਹੈ 6 3 5 9 5, ਸਾਰਿਆਂ ਦਾ ਪਲੱਸ ਕਰ ਦੇ ਰਾਜੇ. 7 ਦੇ ਉੱਪਰ 6 3 9 5 7, ਇਹ ਤੁਹਾਡਾ CF ਦਾ ਕਾਲਮ ਹੋ ਗਿਆ ਆ ਗਿਆ ਰਾਜੇ. ਇਹ ਸਾਰੀਆਂ ਟਰਮਸ ਜਿੰਨੀਆਂ ਵੀ ਟਰਮਸ ਹੈ ਇਹ CF ਦੀਆਂ ਟਰਮਸ ਹੈ. ਅਸੀਂ ਇਹਨਾਂ ਦੇ ਵਿੱਚੋਂ CF ਦੀ ਵੈਲਿਊ ਫਾਈਂਡ ਆਊਟ ਕਰਾਂਗੇ. ਤਾਂ ਫਸਟ ਆਫ ਆਲ N, summation fi stands for capital N is equal to ਐਡ ਕਰ ਦਿਓ ਰਾਜੇ ਕਿੰਨਾ ਆ ਗਿਆ 30. ਜਦੋਂ N ਫਾਈਂਡ ਆਊਟ ਹੋ ਗਿਆ ਸਭ ਤੋਂ ਪਹਿਲਾਂ n/2 ਫਾਈਂਡ ਆਊਟ ਕਰੋ ਰਾਜੇ. n/2 is equal to ਆਨਸਰ ਇਜ਼ 30/2. ਇਟਸ ਆਨਸਰ ਇਜ਼ 15. ਤਾਂ ਉਸ ਤੋਂ ਬਾਅਦ CF ਦੇ ਕਾਲਮ 'ਚ ਧਿਆਨ ਦਿਓ ਰਾਜੇ. 15 ਕਿਹੜੀਆਂ ਦੋ ਟਰਮਸ ਦੇ ਵਿਚਕਾਰ ਆ ਰਿਹਾ? ਤਾਂ 15 ਕਿਹਨਾਂ ਦੇ ਵਿਚਕਾਰ ਆ ਰਿਹਾ ਰਾਜੇ? 9 and 18, ਇਹਨਾਂ ਦੇ ਵਿਚਕਾਰ ਆ ਰਿਹਾ 15. 15 is greater than 9 and less than 18. 9 ਤੇ 18 ਦੇ ਵਿਚਕਾਰ ਆ ਰਿਹਾ 15. ਜਿਹੜੀ ਸਮੋਲੈਸਟ ਟਰਮ ਹੈ ਸਮੋਲਰ ਟਰਮ ਉਹਨੂੰ ਅਸੀਂ ਕੀ ਚੂਜ਼ ਕਰਾਂਗੇ ਰਾਜੇ? CF. ਜਿਹੜੀ ਟਰਮ ਗ੍ਰੇਟਰ ਹੈ ਉਸ ਕਾਲਮ ਨੂੰ ਅੰਡਰਲਾਈਨ ਕਰ ਦੇ ਰਾਜੇ. ਜਿਹੜੀ ਵੈਲਿਊ fi ਦੇ ਵਿੱਚ ਆ ਰਹੀ ਹੈ ਉਹ ਤੁਹਾਡਾ f ਹੈ. ਜਿਹੜਾ ਕਲਾਸ ਇੰਟਰਵਲ ਆ ਰਿਹਾ ਹੈ ਉਹਦੀ ਲੋਅਰ ਲਿਮਿਟ ਉਹ ਤੁਹਾਡੀ L ਹੈ. ਕਲਾਸ ਵਿਡਥ ਕਿੰਨਾ ਸਾਈਜ਼ ਹੈ 2 ਦਾ ਰਾਜੇ. ਤਾਂ L ਦੀ ਵੈਲਿਊ ਕਿੰਨੀ ਆ ਗਈ ਤੁਹਾਡੀ 9. H ਕਿੰਨਾ ਆ ਗਿਆ ਰਾਜੇ 2. F ਕਿੰਨਾ ਆ ਗਿਆ 9. CF ਕਿੰਨਾ ਆ ਰਿਹਾ ਰਾਜੇ 9. ਵੈਲਿਊਜ਼ ਫਾਈਂਡ ਆਊਟ ਹੋ ਗਈਆਂ ਰਾਜੇ. n/2 ਕਿੰਨਾ ਆ ਰਿਹਾ 15. n/2 is equal to 15. ਤਾਂ ਫਸਟ ਆਫ ਆਲ ਅਸੀਂ ਕੀ ਫਾਈਂਡ ਆਊਟ ਕੀਤਾ ਰਾਜੇ n.
n फाइंड आउट करके n/2 इट्स आंसर इज 15 n/2 का आंसर कितना आ गया जी 15 उस तो बाद 15 ਨੂੰ ਅਸੀਂ ਚੈੱਕ ਕੀਤਾ CF ਦੇ ਕਾਲਮ 'ਚ ਕਿਹੜੀਆਂ ਦੋ ਟਰਮਸ ਦੇ ਵਿਚਕਾਰ ਆ ਰਿਹਾ ਹੈ ਤਾਂ 15 ਇਜ਼ ਗ੍ਰੇਟਰ ਦੈਨ 9 ਐਂਡ ਲੈਸ ਦੈਨ 18 ਜਿਹੜੀ ਰਾਜੇ ਸਮੋਲਰ ਟਰਮ ਹੈ ਦੋਨਾਂ ਦੇ ਵਿੱਚੋਂ ਉਹ ਤੁਹਾਡਾ CF ਹੈ ਜਿਹੜੀ ਗ੍ਰੇਟਰ ਟਰਮ ਹੋਈ ਉਸ ਕਾਲਮ ਨੂੰ ਅੰਡਰਲਾਈਨ ਕਰ ਦਿਓ ਜਿਹੜੀ ਵੈਲਿਊ ਉਹਦੇ ਵਿੱਚ FI ਦੇ ਵਿੱਚ ਜਿਹੜੀ ਵੈਲਿਊ ਆ ਰਹੀ ਹੈ ਉਹ F ਹੈ ਤੁਹਾਡਾ ਜਿਹੜਾ ਕਲਾਸ ਇੰਟਰਵਲ ਆ ਰਿਹਾ ਹੈ ਉਹਦੀ ਲੋਅਰ ਲਿਮਿਟ ਤੁਹਾਡੀ L ਹੈ ਕਲਾਸ ਵਿਡਥ ਕਿੰਨਾ ਸਾਈਜ਼ ਹੈ ਉਹਨਾਂ ਦਾ ਤਾਂ ਸਾਰੀਆਂ ਵੈਲਿਊਜ਼ ਫਾਈਂਡ ਆਊਟ ਹੋ ਗਈਆਂ वैल्यूज फॉर्मूले दे विच राजे सबस्टिट्यूट कर दियो n/2 L इज इक्वल टू L आंसर इज 9 प्लस n/2 15 CF 9 F 9 H 2 साइज तो 2 है आंसर इज 6/9 into 2 इट्स आंसर इज 2 plus 4/3 answer is 1.33 and so on that's answer is 10.33 it means 10.3 approximately answer है ਤੁਹਾਡਾ ਤਾਂ ਮੀਡੀਅਨ ਦਾ ਫਾਰਮੂਲਾ ਕੀ ਹੈ ਰਾਜੇ L plus n/2 minus CF upon F into H ਇਹ ਤੁਹਾਡਾ ਫਾਰਮੂਲਾ ਹੈ ਇਹਦੇ ਵਿੱਚ ਟਰਮਸ ਇੰਟਰੋਡਿਊਸ ਅਸੀਂ ਕਰ ਚੁੱਕੇ ਹਾਂ ਰਾਜੇ तो फस्ट ऑफ ऑल तुसी की करना है FI तो CF ड्रा कर लियो उस तो बाद N की वैल्यू फाइंड आउट करके n/2 करना है n/2 का जिन्ना आंसर आया राजे वो CF के कॉलम च ध्यान नाल देखना है भी की तो ग्रेटर है तो की तो लैस है ਜਾਂ ਕਿਹੜੇ ਦੋ ਕੰਟੀਨਿਊਸ ਨੰਬਰਾਂ ਚ ਆ ਰਿਹਾ ਹੈ ਕਿਹੜਿਆਂ ਚ ਆ ਰਿਹਾ 9 ਐਂਡ 18 ਤਾਂ ਜਿਹੜਾ ਸਮਾਲਰ ਨੰਬਰ ਹੈ ਉਹ ਸਾਡਾ ਕੀ ਹੋਊਗਾ ਰਾਜੇ CF ਤੇ ਗ੍ਰੇਟਰ ਨੰਬਰ ਨੂੰ ਉਹ ਸਾਰੇ ਕਾਲਮ ਨੂੰ ਅੰਡਰਲਾਈਨ ਕਰਦੇ ਰਾਜੇ अंडरलाइन करन तो बाद जिहड़ा क्लास इंटरवल आ गया उसकी लोअर लिमिट तुहाडी L है FI दे विच जिहड़ी वैल्यू आ गई वो तुहाडा F है क्लास विड्थ कितना साइज है राजे डिफरेंस कितना है 2 दा तो इहदे नाल ही राजे साडा मीन मॉड ते मीडियन 10 टॉपिक कंप्लीट हो चुके हैं तुहाडे एक्सरसाइज 14.1 14.2 एंड 14.3 कंप्लीट हो चुकी हैं जे राजे तुहानू एनी इफ यू हैव एनी प्रॉब्लम इन दीज टॉपिक्स you can send me your problems in our next lecture we will try to solve all these problems thank you bye